ਟੇਕ ਦੇ ਵਿੱਚ ਹੈਲੋ ਹਾਂ ਬੋਲੋ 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 ਸਰ ਜੀ ਬੋਲੋ ਇਸ ਤੇ ਫਿਰ ਤਾਂ ਕੋਈ ਹੋਰ ਕਾਲ ਆ ਜਾ ਬੋਲੋ ਸਰ ਸਰ ਮੇਰੀ ਵਾਈਫ ਸਪਟੰਬਰ ਇਨਟੇਕ ਦੇ ਵਿੱਚ ਆਏ ਨੇ ਤੇ ਮੇਰੀ ਫਾਈਲ ਦੇ ਵਿੱਚ ਸਰ ਐਵੇਂ ਹੈ ਵੀ ਮੈਂ 25 ਜੁਲਾਈ ਨੂੰ ਮੇਰੀ ਵਾਈਫ ਵਾਈਫ ਦੀ ਫਾਈਲ ਲੱਗੀ ਹੈ ਜੀ ਅੰਬੈਸੀ ਦੇ ਵਿੱਚ ਓਕੇ ਤੇ 24 ਜੁਲਾਈ ਨੂੰ ਲੱਗੇ ਸੀ ਸਰ 25 ਜੁਲਾਈ ਨੂੰ ਜੋ ਬਾਇਓਮੈਟ੍ਰਿਕਸ ਹੋ ਗਏ ਸੀ ਜੀ ਓਕੇ ਤੇ ਸਰ ਮੇਰੀ 1 ਅਗਸਤ ਨੂੰ ਸ਼ਾਦੀ ਹੋ ਗਈ ਜੀ ਓਕੇ 1 ਅਗਸਤ ਜਾਣੀ ਕਿ ਫਾਈਲ ਅੰਬੈਸੀ ਦੇ ਵਿੱਚ ਹੀ ਸੀ ਮੈਂ ਸਮਝ ਗਿਆ ਅੱਗੇ ਕੀ ਹੋਇਆ ਬ੍ਰਦਰ ਇੰਟਰਵਿਊ ਹੋ ਗਿਆ ਕਿ ਨਹੀਂ ਕੀ ਹੋ ਗਿਆ ਅੱਗੇ ਕੀ ਹੋ ਰਿਹਾ ਨਹੀਂ ਸਰ ਹਲੇ ਤਾਂ ਫਾਈਲ ਮੈਂ ਲਗਾਉਣੀ ਹਲੇ ਮੈਂ ਲਗਾਈ ਨਹੀਂ ਸੀ ਮੈਂ ਅੱਛਾ ਫਾਈਲ ਲਗਾਉਣੀ ਹੈ ਅੱਛਾ ਠੀਕ ਹੈ ਹਾਂਜੀ ਫਾਈਲ ਮੈਂ ਲਗਾਉਣੀ ਹੈ ਤੇ ਕੁਲਵਿੰਦਰ ਵੀਰ ਜੀ ਨਾਲ ਮੇਰੀ ਗੱਲ ਹੋਈ ਸੀ ਉਹਨਾਂ ਨੇ ਤੁਹਾਡੇ ਬਾਰੇ ਦੱਸਿਆ ਸੀ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਫੋਲੋ ਕਰਦਾ ਆਇਆ ਮੈਨੂੰ 2-2.5 ਮਹੀਨੇ ਹੋ ਗਏ ਸਰ ਤੁਹਾਡੀਆਂ ਵੀਡੀਓ ਦੇਖਦੇ ਨੂੰ ਤੁਸੀਂ ਇਦਾਂ ਕਰੋ ਮੇਰਾ ਈਮੇਲ ਐਡਰੈਸ ਤੁਹਾਡੇ ਕੋਲ ਹੈ spouseworkpermit@gmail.com ਜੀ ਸਰ ਉਸ ਈਮੇਲ ਤੇ ਤੁਸੀਂ ਆਪਣੇ ਸਾਰੇ ਡਾਕੂਮੈਂਟਸ ਮੈਨੂੰ ਭੇਜ ਦਿਓ ਆਪਣੇ ਬਾਰੇ ਤੇ ਆਪਣੇ ਵਾਈਫ ਦੇ ਡਾਕੂਮੈਂਟਸ ਜੋ ਵੀ ਇਹਨਾਂ ਦਾ ਸਟੱਡੀ ਵੀਜ਼ਾ ਸਟੱਡੀ ਪਰਮਿਟ ਐਡਮਿਸ਼ਨ ਵਗੈਰਾ ਜੋ ਵੀ ਕੁਛ ਹੈ ਸਾਰੇ ਉਹ ਭੇਜ ਦਿਓ ਆਪਣੇ ਬਾਰੇ ਤੁਸੀਂ ਆਪਣਾ ਪਾਸਪੋਰਟ ਆਪਣੇ ਤੁਹਾਡੇ ਜਿਹੜੇ ਜੋਬ ਲੈਟਰ ਇਨਕਮ ਸਟੇਟਮੈਂਟ ਫੰਡ ਸਟੇਟਮੈਂਟ ਉਹ ਸਾਰੇ ਭੇਜ ਦਿਓ ਮੈਨੂੰ 24 ਆਵਰਸ ਦਾ ਟਾਈਮ ਦਿਓ ਉਹਨੂੰ ਪਹਿਲਾਂ ਐਨਾਲਾਈਜ਼ ਕਰਨ ਦਿਓ ਜੇ ਲੱਗਦਾ ਹੋਏਗਾ ਕਿ ਕੰਮ ਤੁਹਾਡਾ ਹੋ ਜਾਏਗਾ ਤੁਹਾਨੂੰ ਮੈਂ ਕਹਿ ਦੇਗਾ ਹਾਂ ਕੰਮ ਹੋ ਜਾਏਗਾ ਅਗਰ ਕੋਈ ਕਮੀ ਪੇਸ਼ੀ ਹੈ ਡਾਕੂਮੈਂਟਸ ਇਨਫੋਰਮੇਸ਼ਨ ਤੁਹਾਨੂੰ ਮੈਂ ਕਹਿ ਦਾਂਗਾ ਹਾਂ ਇਹਨੂੰ ਪੂਰੀ ਕਰ ਲਓ ਤੇ ਫਿਰ ਫਾਈਲ ਆਪਾਂ ਅਪਲਾਈ ਕਰ ਸਕਦੇ ਓਕੇ ਸਰ ਇਹਦਾ ਛੋਟੀ ਜਿਹੀ ਗੱਲ ਆ ਵੀ ਤੁਹਾਡੀ ਫੀਸ ਕਿੰਨੀ ਆ ਸਰ ਮੈਂ ਜਾਣ ਕੇ ਮੈਂ ਦੱਸ ਰਿਹਾ ਮੈਂ ਆ ਰਿਹਾ ਉੱਥੇ ਆ ਰਿਹਾ ਮੇਰੀ ਸਿਰਫ $220 ਫੀਸ ਹੈ ਹੋਰ ਕੋਈ ਫੀਸ ਨਹੀਂ ਹੈ ਆਪਾਂ ਗੱਲ ਕਰਾਂਗੇ ਤੁਹਾਡੇ ਕੇਸ ਦੇ ਬਾਰੇ ਮਿਨੀਮਮ 1 ਘੰਟਾ ਲਾ ਕੇ ਡਿਸਕਸ਼ਨ ਕਰਾਂਗੇ ਬਿਲਕੁਲ ਐਕਸਰੇ ਕਰਾਂਗੇ ਵੀ ਕੀ ਕੁਛ ਹੈ ਮਿਸਿੰਗ ਕਿਹੜੇ ਡਾਕੂਮੈਂਟ ਵਧੀਆ ਹੈ ਕਿਹੜੇ ਨਹੀਂ ਹੈ ਸੋ ਉਹਦੇ ਬਾਅਦ ਫਿਰ ਅਗਰ ਜੇ ਕੇਸ ਅਗਰ ਆਪਾਂ ਅਪਲਾਈ ਕਰਨਾ ਹੈ ਵੀ ਵਿਲ ਆਈ ਵਿਲ ਟੈਲ ਯੂ ਦ ਹੋਲ ਫੀਸ ਡਿਪੈਂਡ ਕਰਦਾ ਕਿ ਵੀ ਕਿੰਨਾ ਪੁਖਤਾ ਕੇਸ ਹੈ ਕੀ ਕੁਛ ਮੈਨੂੰ ਲੱਗਦਾ ਕਿ ਅਗਰ ਕੋਈ ਪ੍ਰੋਬਲਮ ਹੈ ਤੁਹਾਨੂੰ ਮੈਂ ਦੱਸਾਂਗਾ ਕੇਸ ਵੀਜ਼ਾ ਨਹੀਂ ਲੱਗਣਾ ਉਹਦੇ ਬਾਅਦ ਤੁਹਾਡੀ ਮਰਜ਼ੀ ਹੈ ਤੁਸੀਂ ਕੇਸ ਮੇਰੇ ਤੋਂ ਵੀ ਲਗਵਾ ਸਕਦੇ ਹੋ ਆਪਣੇ ਆਪ ਕਰਨਾ ਆਪਣੇ ਆਪ ਕਰ ਸਕਦੇ ਹੋ ਕਿਸੇ ਹੋਰ ਤੋਂ ਲਾਇਰ ਲਗਵਾਉਣਾ ਉਹਨਾਂ ਦੇ ਕੋਲ ਵੀ ਤੁਸੀਂ ਲਗਵਾ ਕੇ ਦੇ ਸਕਦੇ ਹੋ ਚੈੱਕਲਿਸਟ ਤੁਹਾਨੂੰ ਮੈਂ ਬਣਾ ਕੇ ਪੂਰੀ ਦੇ ਦਿਆਂਗਾ ਜੀ ਸਰ ਜਿਹੜੀ $220 ਵਿੱਚ ਜਿਹੜੀ ਤੁਹਾਨੂੰ ਚੀਜ਼ ਮਿਲੇਗੀ ਮੇਰੇ ਵੱਲੋਂ ਤੁਹਾਨੂੰ ਪੂਰੀ ਚੈੱਕਲਿਸਟ ਮਿਲੇਗੀ ਜਿਹੜੇ ਮੈਂ ਤੁਹਾਨੂੰ ਬਣਾ ਕੇ ਦਿਆਂਗਾ ਤੁਹਾਡੇ ਲਈ ਕਸਟਮਾਈਜ਼ ਕਰਕੇ ਤੇ ਦੂਸਰਾ ਕੋਈ ਅਗਰ ਜੇ ਕੋਈ ਇੰਪਰੂਵਮੈਂਟ ਕਰਨੀ ਹੈ ਉਹ ਵੀ ਤੁਹਾਨੂੰ ਲਿਖ ਕੇ ਮੈਂ ਦਿਆਂਗਾ ਤੇ ਉਹਨੂੰ ਉਸ ਚੀਜ਼ ਨੂੰ ਲੈ ਕੇ ਕਾਫੀ ਕੁਛ ਮਾਲੂਮਾਤ ਤੁਹਾਨੂੰ ਮਿਲ ਜਾਏਗੀ ਉਹਦੇ ਬਾਅਦ ਤੁਸੀਂ ਅਗਰ ਆਪਣੇ ਆਪ ਕੇਸ ਫਾਈਲ ਕਰਨਾ ਹੈ ਵਾਈਫ ਤੁਹਾਡੇ ਕਰ ਸਕਦੇ ਕਿਸੇ ਲੋਕਲ ਲਾਇਰ ਤੋਂ ਦੈਟਸ ਫਾਈਨ ਵੀ ਹੈਵ ਨੋ ਪ੍ਰੋਬਲਮ ਤੁਸੀਂ ਕਰ ਸਕਦੇ ਅਗਰ ਜੇ ਸਾਡੇ ਤੇ ਲਗਵਾਉਣਾ ਤੇ ਆਈ ਵਿਲ ਗਿਵ ਯੂ ਮਾਈ ਆਪਸ਼ਨ ਐਜ਼ ਮੇਰੀ ਵਾਈਫ ਨੇ ਦੁਬਾਰਾ ਕੈਨੇਡਾ ਆਉਣਾ ਮੈਨੂੰ ਸਾਡੇ ਕੋਲ ਥੋੜਾ ਜਿਹਾ ਜਿਵੇਂ ਉਹ ਘੱਟ ਸੀ ਜੀ ਪ੍ਰੂਫ ਵਗੈਰਾ ਘੱਟ ਸੀ ਕਿਉਂਕਿ ਮਹੀਨਾ ਕੀ ਮੇਰੇ ਕੋਲ ਰਹਿ ਕੇ ਗਏ ਆ ਉਹ ਮੈਂ ਚਲੋ ਦੁਬਾਰਾ ਉਹਨਾਂ ਦੀ ਵਾਪਸੀ ਦੀ ਟਿਕਟ ਕਰਾਈ ਹੈ ਮੈਨੂੰ ਕਿਸੇ ਕੰਸਲਟੈਂਟ ਦੱਸਿਆ ਵੀ ਤੂੰ ਇੱਕ ਵਾਰੀ ਬੁਲਾ ਲਾ ਚੱਲ ਮੈਨੂੰ ਵੀ ਲੱਗਿਆ ਮਹਾਂ ਚੱਲ ਬੁਲਾ ਲੈਂਦਾ ਵੀ 1 ਮਹੀਨੇ ਦਾ ਲਿਵਨ ਪੀਰੀਅਡ ਸੀ ਸਾਡਾ ਵੀ ਚਲੋ ਇੱਕ ਵਾਰੀ ਬੁਲਾਉਣਾ ਸਰ ਮੈਂ ਟਿਕਟ ਕਰਾ ਦੀ ਤੇ ਮੈਂ ਰੁਕਿਆ ਹੋਇਆ $220 ਕਰਕੇ ਮੈਂ ਤਾਂ ਨਹੀਂ ਕਰਦਾ ਕਰਾਉਣ ਦਾ ਰੁਕਿਆ ਹੋਇਆ ਸੀ ਜੀ ਉਹਦੀ GIC ਨਹੀਂ ਆਈ ਮੇਰੀ ਵਾਈਫ ਦੀ ਤੇ ਉਹ ਤਾਂ ਮੈਂ ਚਲੋ ਉਹ ਕਰਵਾ ਦੇਣਾ ਤੁਹਾਨੂੰ ਉਹਨਾਂ ਦੇ ਆਇਆਂ ਤੇ ਜਾਂ ਤਾਂ ਮੈਂ ਤੁਹਾਨੂੰ ਪੇ ਕਰ ਦੇਣਾ ਜਾਂ ਫਿਰ ਮੈਂ ਹੁਣ ਫੋਨ ਕਰਕੇ ਕਹਿ ਦਿੰਦਾ ਹਾਂ ਠੀਕ ਹੈ ਜੀ ਤੁਸੀਂ ਤੁਸੀਂ ਜਦ ਵੀ ਕਰਵਾਓਗੇ ਇੱਕ ਮੈਂ ਲਿੰਕ ਬਣਾਇਆ ਹੋਇਆ ਤੁਸੀਂ ਅਗਰ ਵਟਸਐਪ ਤੇ ਮੈਨੂੰ ਅਗਰ ਜੇ ਤੁਹਾਡੇ ਕੋਲ ਨੰਬਰ ਹੋਣਾ ਮੇਰਾ ਵਟਸਐਪ ਤੇ ਆਪਣਾ ਫੁੱਲ ਨਾਮ ਟਾਈਪ ਕਰਕੇ ਮੈਨੂੰ ਦਿਓਗੇ ਇੱਕ ਲਿੰਕ ਤੁਹਾਨੂੰ ਭੇਜਿਆ ਜਾਏਗਾ ਉਸ ਲਿੰਕ ਨੂੰ ਕਲਿੱਕ ਕਰਕੇ ਕਿਉਂਕਿ ਉਹ ਕੰਸਲਟੇਸ਼ਨ ਐਗਰੀਮੈਂਟ ਹੈ ਪੂਰਾ ਇੱਕ ਸਾਡਾ ਲੀਗਲ ਸਿਸਟਮ ਬਣਿਆ ਕਿ ਉਹਦੇ ਵਿੱਚ ਭਰ ਕੇ ਤੁਸੀਂ ਕਈ ਲੋਕ ਸੋਚਦੇ ਆ ਵੀ ਕਿਉਂ ਭਰੀਏ ਮੈਂ ਉਹਨਾਂ ਨੂੰ ਕਹਿੰਦਾ ਵੀ ਇਹ ਲੀਗਲ ਰਿਕੁਆਇਰਮੈਂਟ ਹੈ ਜਦ ਵੀ ਕਿਸੇ ਕੰਸਲਟੇਸ਼ਨ ਦਿੰਦੇ ਹਾਂ ਤੇ ਉਹ ਰਿਕੁਆਇਰਮੈਂਟ ਹੁੰਦੀ ਹੈ ਕਿ ਵੀ ਕਲਾਇੰਟ ਕੌਣ ਹੈ ਉਹਦਾ ਕੰਟੈਕਟ ਐਡਰੈਸ ਵਗੈਰਾ ਵਗੈਰਾ ਤੇ ਨਾਲ ਤੁਹਾਨੂੰ ਇੱਕ ਰਸੀਦ ਇਸ਼ੂ ਕਰਨੀ ਹੁੰਦੀ ਹੈ ਇਹ ਕੋਈ ਪੈਸੇ ਬਲੈਕ ਮਨੀ ਨਹੀਂ ਹੈ ਇਹ ਹਕ ਹਲਾਲ ਦੀ ਕਮਾਈ ਹੈ ਉਹਦੀ ਰਸੀਦ ਤੁਹਾਨੂੰ ਮਿਲੇਗੀ ਕਿ ਵੀ ਹਾਂ ਰਸੀਦ ਤੁਹਾਡੇ ਪੈਸੇ ਆ ਤੁਸੀਂ ਕਿਹਨੂੰ ਦੇ ਰਹੇ ਹੋ ਮੇਰਾ ਨਾਮ ਕੀ ਹੈ ਸਾਰਾ ਮਿਲੇਗਾ ਸੋ ਉਹਦੇ ਬਾਅਦ ਫਿਰ ਵਿਦਿਨ 24 ਆਵਰਸ ਆਪਾਂ ਇੱਕ ਡਿਸਕਸ਼ਨ ਕਰਾਂਗੇ ਤੁਹਾਨੂੰ ਵਾਈਫ ਨੂੰ ਵੀ ਨਾਲ ਲਿਆਂਗੇ ਤੁਹਾਨੂੰ ਵੀ ਨਾਲ ਲਿਆਂਗੇ ਆਪਾਂ ਸਾਰੇ ਕੇਸ ਨੂੰ ਪੂਰਾ ਕਰਕੇ ਉਹਦੇ ਸਾਰੀ ਇਨਫੋਰਮੇਸ਼ਨ ਸਕੈਨ ਕਰਾਂਗੇ ਤੇ ਬਿਲਕੁਲ ਨਿਚੋੜ ਤੁਹਾਨੂੰ ਦਿਆਂਗੇ ਕਿ ਵੀ ਹਾਂ ਯੂ ਆਰ ਰੈਡੀ ਨਾਓ ਔਰ ਨਾਟ ਆਪਾਂ ਕੀ ਕੁਛ ਕਰਨਾ ਹੈ ਇਨ ਫਿਊਚਰ ਹਾਂਜੀ ਹਾਂਜੀ ਸਰ ਉਹਦੇ ਉਸ ਚੀਜ਼ ਕਰਕੇ ਹੀ ਮੈਂ ਕਹਿ ਰਿਹਾ ਸੀ ਮੈਂ ਇੱਥੇ ਕਿਸੇ ਲੋਕਲ ਏਜੰਟ ਦੇ ਕੋਲ ਜਾ ਕੇ ਮੈਂ ਇਹ ਕੰਮ ਨਹੀਂ ਕਰਨਾ ਚਾਹੁੰਦਾ ਸੀ ਮੈਂ ਕਹਿੰਦਾ ਵੀ ਹੁਣ ਇੰਨੇ ਪੈਸੇ ਚਲੋ ਵਾਈਫ ਤੇ ਵੀ ਜਾਣੀ ਕਿ ਉਹਨਾਂ ਨੂੰ ਚੱਲ ਭੇਜਿਆ ਵੀ ਕਿਤੇ ਖਰਾਬ ਨਾ ਹੋ ਜਾਵੇ ਸਰ ਕੇਸ ਮੈਂ ਡਰਦਾ ਹਾਂ ਇਸ ਚੀਜ਼ ਤੋਂ ਕਰਕੇ ਕੋਈ ਗੱਲ ਨਹੀਂ ਉਹ ਆਪਾਂ ਦੇਖ ਲਾਂਗੇ ਜੇ ਸਾਨੂੰ ਲੱਗਦਾ ਹੋਏਗਾ ਨਾ ਕਿ ਕੇਸ ਅਪਲਾਈ ਤੁਸੀਂ ਹੁਣੇ ਹੀ ਕਰ ਲਓ ਤੁਹਾਨੂੰ ਮੈਂ ਗ੍ਰੀਨ ਲਾਈਟ ਦੇ ਦੇਗਾ ਹਾਂ ਕਰੋ ਤੇ ਕੰਮ ਹੋ ਜਾਏਗਾ ਜੇ ਲੱਗਦਾ ਹੈ ਕਿ ਬਈ ਕੇਸ ਤੁਹਾਡਾ ਕਮਜ਼ੋਰ ਹੈ ਇਨਫੋਰਮੇਸ਼ਨ ਜਾਂ ਫੈਕਟ ਪ੍ਰੋਪਰ ਅਗਰ ਸਟਰੋਂਗ ਨਹੀਂ ਹੈ ਕੇਸ
ਤੁਹਾਨੂੰ ਮੈਂ ਰੋਕ ਦਿਆਂਗਾ ਹੁਣ ਕਰਨ ਦਾ ਕੋਈ ਫਾਇਦਾ ਨਹੀਂ ਰਿਫਿਊਜ਼ ਹੋ ਜਾਏਗਾ ਉਹਦੇ ਬਾਅਦ ਤੁਸੀਂ ਆਪਣਾ ਸਟੈਪ ਲੈ ਸਕਦੇ ਹੋ ਮੇਰਾ ਸਰ ਮੇਨ ਤਾਂ ਆਹੀ ਮੈਨੂੰ ਮੈਨੂੰ ਡਰ ਜਿਹੜਾ ਪਿਆ ਹੋਇਆ ਵੀ ਡਿਸੀਜਨ ਟਾਈਮ ਚ ਮੈਰਿਜ ਹੋਈ ਆ ਔਰ ਉਹ ਦੱਸਿਆ ਨਹੀਂ ਹੈਗਾ ਕਿਉਂਕਿ 30 ਅਗਸਤ ਨੂੰ ਮੈਂ ਰਜਿਸਟਰਡ ਕਰਾਈ ਆ ਮੈਰਿਜ ਉਹਦੇ ਕਰਕੇ ਮੈਨੂੰ ਬਸ ਦਿਲ ਚ ਡਰ ਬੈਠਿਆ ਹੋਇਆ ਵੀ ਸ਼ਾਇਦ ਯਾਰ ਮਿਸ ਰਿਪ੍ਰੈਜੈਂਟੇਸ਼ਨ ਦਾ ਕੋਈ ਐਡਾ ਚੱਕਰ ਨਾ ਪੈ ਜਾਵੇ ਤੇ ਮੇਰਾ ਔਖਾ ਹੋ ਜਾਵੇ ਅਗਰ ਹੋਏਗਾ ਉਹ ਵੀ ਤੁਹਾਨੂੰ ਦੱਸ ਦੇਗਾ ਦੱਸ ਓਕੇ ਤੁਸੀਂ ਤੁਹਾਨੂੰ ਮੈਂ ਇੱਕ ਈਮੇਲ ਐਡਰੈਸ ਦਿੱਤਾ ਹੈ ਤੁਸੀਂ ਉਹ ਪਲੀਜ਼ ਸਾਰੀ ਇਨਫੋਰਮੇਸ਼ਨ ਵਿੱਚ ਮੇਰੇ ਖਿਆਲ ਕਾਲ ਆ ਰਹੀ ਹੈ ਤਾਂ ਕਿ ਰਿਕਾਰਡਿੰਗ ਸਾਡੀ ਕੱਟ ਰਹੀ ਹੈ ਤੁਸੀਂ ਪਲੀਜ਼ ਈਮੇਲ ਕਰ ਦਿਓ ਫਿਰ ਆਪਾਂ ਕਰ ਦੇਖਦੇ ਹਾਂ ਈਮੇਲ ਐਡਰੈਸ ਦੁਬਾਰਾ ਬੋਲਿਓ ਸਰ ਈਮੇਲ ਐਡਰੈਸ ਬਹੁਤ ਈਜ਼ੀ ਹੈ spouseworkpermit @gmail.com ਓਕੇ ਸਰ spouseworkpermit@gmail.com ਬਹੁਤ ਬਹੁਤ ਸਿੰਪਲ ਹੈ ਠੀਕ ਹੈ ਸਰ ਬਹੁਤ ਬਹੁਤ ਸ਼ੁਕਰੀਆ ਜੀ ਮਿਹਰਬਾਨੀ ਥੈਂਕ ਯੂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ